ਕਹਿਣ 'ਚ ਤਾਂ ਪੰਜਾਬ 'ਚ ਹੀ ਆ ਜਾਂਦਾ ਜ਼ਿਆਦਾ ਵੇਖਿਆ ਜਾਵੇ ਤਾਂ, ਪਰ ਅਸੀਂ ਦੇਖੋ ਖੁਦ ਹਰਿਆਣਾ ਦੇ ਹਾਂ, ਅਸੀਂ ਤਾਂ ਕਹਾਂਗੇ ਹਰਿਆਣਾ 'ਚ ਵੀ ਹੋਈਦਾ, ਹਮ ਇਹੀ ਚਾਹੇਂਗੇ ਕਿ ਹਰਿਆਣਾ ਮੈਂ ਆਉਣਾ ਚਾਹੀਏ। ਕਿਸੇ ਨੂੰ ਨੋਰਮਲ ਕਾਮਨ ਪੀਪਲ ਕਿਸੇ ਨੂੰ ਪ੍ਰੋਬਲਮ ਨਹੀਂ ਹੈ ਕਿ ਅਗਰ ਚੰਡੀਗੜ੍ਹ ਸਾਡਾ ਮਿਊਚੁਅਲ ਵੀ ਰਹੇ, ਪੰਜਾਬ ਨੂੰ ਮਿਲਣਾ ਚਾਹੀਦਾ, ਪੰਜਾਬ ਪੰਜਾਬ ਵਾਸਤੇ ਬਣਾਇਆ, ਪੰਜਾਬ ਦਾ ਹੀ ਹੈ। ਸਪੋਕਸਮੈਨ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਅਤੇ ਮੈਂ ਹਾਂ ਕੁਲਵਿੰਦਰ ਕੌਰ। ਪਿਆਰੇ ਦਰਸ਼ਕੋ, ਤੁਹਾਨੂੰ ਪਤਾ ਹੈ ਕਿ ਚੰਡੀਗੜ੍ਹ ਪੰਜਾਬ ਅਤੇ ਹਰਿਆਣਾ ਦੋਵਾਂ ਦੀ ਰਾਜਧਾਨੀ ਹੈ, ਪਰ ਜੇਕਰ ਅਸੀਂ ਪੰਜਾਬ 55 ਸਾਲ ਪਿੱਛੇ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਇੱਕ ਸੋਹਣਾ ਸ਼ਹਿਰ ਵਸਾਉਣ ਲਈ ਪੰਜਾਬ ਦੇ ਪਿੰਡਾਂ ਨੂੰ ਉਜਾੜਿਆ ਗਿਆ, ਅਤੇ ਉੱਥੇ ਅੱਜ ਸਪੋਕਸਮੈਨ ਟੀਵੀ ਇੱਕ ਸਰਵੇ ਕਰਨ ਜਾ ਰਿਹਾ ਅਤੇ ਲੋਕਾਂ ਤੋਂ ਜਾਣਨਾ ਚਾਹ ਰਹੇ ਹਾਂ ਕਿ ਪੰਜਾਬ ਦਾ ਜਾਂ ਹਰਿਆਣਾ ਦਾ ਚੰਡੀਗੜ੍ਹ 'ਤੇ ਕਿਸ ਦਾ ਹੱਕ ਹੋਣਾ ਚਾਹੀਦਾ, ਕੀ ਰਾਏ ਉੱਥੇ ਲੋਕਾਂ ਦੇ ਕੀ ਵਿਚਾਰ ਨੇ, ਜਾਂ ਫਿਰ ਲੋਕ ਚਾਹੁੰਦੇ ਨੇ ਕਿ ਚੰਡੀਗੜ੍ਹ ਇੱਕ ਇੰਡੀਵਿਜੁਅਲ ਸਿਟੀ ਹੀ ਰਹਿਣੀ ਚਾਹੀਦੀ ਹੈ। ਸੋ ਅਸੀਂ ਜਾਣਦੇ ਹਾਂ ਲੋਕਾਂ ਤੋਂ, ਆਓ ਚੱਲਦੇ ਹਾਂ। ਚੰਡੀਗੜ੍ਹ ਇੱਕ ਅਲੱਗ ਸ਼ਹਿਰ ਹੈ, ਤੁਹਾਨੂੰ ਕੀ ਲੱਗਦਾ ਕਿ ਚੰਡੀਗੜ੍ਹ ਪੰਜਾਬ 'ਚ ਹੋਣਾ ਚਾਹੀਦਾ ਸੀ ਜਾਂ ਹਰਿਆਣਾ 'ਚ? ਚੰਡੀਗੜ੍ਹ ਪੰਜਾਬ ਦਾ ਹੀ ਮਤਲਬ ਹੋਣਾ ਚਾਹੀਦਾ ਹਿੱਸਾ, ਕਿਉਂਕਿ ਇੱਧਰ ਕਲਚਰ ਹੈ ਜਿਹੜਾ ਸਾਰਾ ਪੰਜਾਬੀ ਕਲਚਰ ਆ, ਅਤੇ ਹਰਿਆਣਾ ਵਾਲੇ ਹਰਿਆਣਾ ਲੋਕ ਵੀ ਨੇ, ਪਰ ਅਸੀਂ ਬੇਸਿਕਲੀ ਤਾਂ ਹਰਿਆਣਾ ਦੇ ਹਾਂ, ਪਰ ਸਾਰਾ ਕਲਚਰ ਜਿਹੜਾ ਇੱਧਰ ਦਾ ਹੈ ਚੰਡੀਗੜ੍ਹ ਦਾ, ਉਹ ਸਾਰਾ ਪੰਜਾਬੀ ਕਲਚਰ ਹੀ ਹੈ, ਅਤੇ ਤਾਂ ਹੀ ਮੈਂ ਕਹਿੰਦਾ ਵੀ ਪੰਜਾਬ 'ਚ ਹੋਣਾ ਚਾਹੀਦਾ ਸੀ ਚੰਡੀਗੜ੍ਹ। ਵੈਸੇ ਵੇਖਿਆ ਜਾਵੇ ਤਾਂ ਮਤਲਬ ਕਹਿਣ 'ਚ ਤਾਂ ਪੰਜਾਬ 'ਚ ਹੀ ਆ ਜਾਂਦਾ ਜ਼ਿਆਦਾ ਵੇਖਿਆ ਜਾਵੇ ਤਾਂ, ਪਰ ਅਸੀਂ ਦੇਖੋ ਖੁਦ ਹਰਿਆਣਾ ਦੇ ਹਾਂ, ਅਸੀਂ ਤਾਂ ਕਹਾਂਗੇ ਹਰਿਆਣਾ 'ਚ ਵੀ ਹੋਣਾ ਚਾਹੀਦਾ ਸੀ, ਕਿਉਂਕਿ ਹੁਣ ਮੋਹਾਲੀ ਨਾਲ ਲੱਗਦਾ ਪੰਜਾਬ 'ਚ ਆਉਂਦਾ, ਮੋਹਾਲੀ ਬਹੁਤ ਡਿਵੈਲਪ ਹੋ ਚੁੱਕਿਆ, ਅਤੇ ਪੰਚਕੂਲਾ ਆਪਣਾ ਹਰਿਆਣਾ 'ਚ ਆਉਂਦਾ, ਉਹ ਵੀ ਨਾਲ ਲੱਗਦਾ, ਉਹ ਮਤਲਬ ਬਿਲਕੁਲ ਮਤਲਬ ਇਹੋ ਜਿਹੇ ਜਿੰਨਾ ਮੋਹਾਲੀ ਡਿਵੈਲਪ ਹੁੰਦਾ ਉਹ ਇੰਨਾ ਡਿਵੈਲਪ ਨਹੀਂ ਹੋਇਆ, ਸੋ ਹੋਣਾ ਚਾਹੀਦਾ ਸੀ ਦੋਨਾਂ 'ਚ। ਬਾਕੀ ਠੀਕ ਹੈ, ਦੋਨਾਂ 'ਚ ਠੀਕ ਹੈ, ਵੈਸੇ ਤਾਂ ਦੋਨੋਂ ਕੈਪੀਟਲ ਹੈ ਹੁਣ ਆਪਣੀ, ਹਰਿਆਣਾ ਦੀ ਵੀ ਹੈਗੀ ਪੰਜਾਬ ਦੀ ਵੀ ਹੈਗੀ। ਪੰਜਾਬ 'ਚ ਹੋਣਾ ਚਾਹੀਦਾ ਸੀਗਾ, ਕਿਉਂਕਿ ਅੱਧਾ ਜਿਹਾ ਪੰਜਾਬੀ ਪੈ ਜਾਂਦਾ, ਮੋਹਾਲੀ ਵਾਲੇ ਪਾਸੇ ਪੰਜਾਬ ਹੈਗਾ ਸਾਰਾ, ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਪੰਜਾਬ ਬਾਰੇ ਸਾਰੇ ਹਿਸਟਰੀ ਪਹਿਲਾਂ ਕਰਕੇ ਜੋ ਹੋਇਆ ਸੀਗਾ, ਤਾਂ ਇਹ ਪੰਜਾਬ 'ਚ ਹੋਣਾ ਚਾਹੀਦਾ ਸਾਰਾ। ਚੰਡੀਗੜ੍ਹ ਜੈਸੇ ਹੈ ਵੈਸੇ ਤਾਂ ਠੀਕ ਹੈ, ਬਟ ਹਮ ਹਰਿਆਣਾ 'ਚ ਤਾਂ ਹਮ ਇਹੀ ਚਾਹੇਂਗੇ ਕਿ ਹਰਿਆਣਾ ਮੈਂ ਆਉਣਾ ਚਾਹੀਏ, ਹਮਾਰਾ ਤਾਂ ਇਹੀ ਰਾਏ ਹੈ, ਕਿਉਂਕਿ ਹਰਿਆਣਵੀ ਜੱਟੋ ਕੋ ਇਹੀ ਹੈ, ਚਾਹੀਏ ਤਾਂ ਬਸ ਚਾਹੀਏ, ਬਾਤ ਖਤਮ। ਆਈ ਬਿਲੀਵ ਕਿ ਕਿਉਂਕਿ ਹਰਿਆਣਾ ਵੀ ਪੰਜਾਬ ਦਾ ਹੀ ਪਾਰਟ ਸੀਗਾ, ਠੀਕ ਹੈ, ਅਤੇ ਓਬਵੀਅਸ ਹੈ ਚੰਡੀਗੜ੍ਹ ਆਲਰੇਡੀ ਪੰਜਾਬ ਨੂੰ ਹੀ ਬਿਲੋਂਗ ਕਰਦਾ ਆ, ਕਿਉਂਕਿ ਚੰਡੀਗੜ੍ਹ ਪੰਜਾਬ 'ਚੋਂ ਨਿਕਲਿਆ ਨਾ ਹਰਿਆਣਾ ਵੀ, ਤਾਂ ਬੇਸਿਕਲੀ ਪਾਰਟ ਤਾਂ ਉਹ ਪੰਜਾਬ ਦਾ ਹੀ ਹੋਇਆ ਨਾ। ਵੈਸੇ ਆਈ ਥਿੰਕ ਕਿ ਯਾਰ ਕਿਸੇ ਨੂੰ ਨੋਰਮਲ ਕਾਮਨ ਪੀਪਲ ਕਿਸੇ ਨੂੰ ਪ੍ਰੋਬਲਮ ਨਹੀਂ ਹੈ ਕਿ ਅਗਰ ਚੰਡੀਗੜ੍ਹ ਸਾਡਾ ਮਿਊਚੁਅਲ ਵੀ ਰਹੇ, ਇਹ ਪੋਲੀਟਿਕਸ ਦਾ ਹੀ ਸਾਰਾ, ਪੋਲੀਟੀਸ਼ੀਅਨਸ ਦਾ ਹੀ ਹੈ, ਐਂਡ ਜਸਟ ਆਈ ਬਿਲੀਵ ਕਿ ਯਾਰ ਮਿਊਚੁਅਲੀ ਹੁਣ ਤੱਕ ਵੀ ਚੱਲਦਾ ਆ ਰਿਹਾ, ਨਥਿੰਗ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਸੋ ਐਡਾ ਵੱਡਾ ਇਸ਼ੂ ਕਿਉਂ ਬਣਾਉਣਾ ਉਹਦਾ? ਪੋਲੀਟੀਸ਼ੀਅਨਸ ਨੇ ਇੰਨਾ ਇਸ਼ੂ ਬਣਾਇਆ ਪਿਆ, ਅਦਰਵਾਈਜ਼ ਆਈ ਡੋਂਟ ਥਿੰਕ ਸੋ ਕਿਸੇ ਵੀ ਕਾਮਨ ਪਰਸਨ ਨੂੰ ਪੁੱਛ ਲਓ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ। ਇਹ ਡਿਪੈਂਡ ਕਰਦਾ ਹੈ ਸਟੇਟ ਟੂ ਸਟੇਟ, ਸਮਟਾਈਮ ਪੰਜਾਬ ਹਮ ਚਾਹਤੇ ਕਿ ਪੰਜਾਬ ਕੇ ਲਈ ਹੋ, ਹਰਿਆਣਾ ਵਾਲੇ ਚਾਹਤੇ ਕਿ ਹਰਿਆਣਾ ਕੇ ਬੀਚ ਮੇਂ ਹੋ, ਬਟ ਮੇਰੇ ਅਕੋਰਡਿੰਗ ਜੈਸੇ ਵੋ ਅਕੇਲਾ ਇੰਡੀਵਿਜੁਅਲ ਹੈ ਵੈਸੇ ਹੀ ਬੈਟਰ ਹੈ, ਤੋ ਵੋ ਅਕੇਲਾ ਹੀ ਹੋਣਾ ਚਾਹੀਏ ਤਾਂ ਕਿ ਉਹ ਖੁਦ ਕੀ ਪ੍ਰੋਗਰੈਸ ਕੇ ਉੱਪਰ ਖੁਦ ਧਿਆਨ ਦੇਖ ਸਕੇ, ਅਦਰਵਾਈਜ਼ ਨਹੀਂ ਤੋ ਇਹ ਆਪਸ ਮੇਂ ਜੋ ਕਲੈਸ਼ਿਸ ਹੋਤੇ ਰਹਤੇ ਕਭੀ ਪੰਜਾਬ ਔਰ ਹਰਿਆਣਾ ਕੇ ਬੀਚ ਮੇਂ, ਉਸਕੇ ਬੀਚ ਮੇਂ ਚੰਡੀਗੜ੍ਹ ਇੱਕ ਬਿਊਟੀਫੁਲ ਸਿਟੀ ਵੋ ਖਰਾਬ ਹੋ ਜਾਤੀ, ਤੋ ਆਈ ਥਿੰਕ ਇਟਸ ਗੁੱਡ ਜੋ ਹੈ। ਆਈ ਫੀਲ ਇੰਡੀਵਿਜੁਅਲੀ ਰਹਿਣਾ ਚਾਹੀਦਾ, ਇਟ ਵਿਲ ਬੀ ਮਚ ਬੈਟਰ ਕੈਪਟ, ਠੀਕ ਹੈ, ਨਾ ਹਰਿਆਣੇ 'ਚ ਕੋਈ ਕੰਮ ਹੋ ਰਿਹਾ ਤਾਂ ਨਾ ਪੰਜਾਬ 'ਚ ਬਿਲਕੁਲ ਸਫਾਈ ਜਾਂ ਕੁਛ ਹੋ ਰਹੀ ਹੈਗੀ ਆ, ਐਟਲੀਸਟ ਚੰਡੀਗੜ੍ਹ ਸਾਫ਼ ਸੁਥਰਾ ਤਾਂ ਹੈ, ਪੀਪਲ ਆਰ ਐਟਲੀਸਟ ਇੰਜੋਇੰਗ ਚੰਡੀਗੜ੍ਹ। ਮੈਡਮ ਜ਼ਿਆਦਾਤਰ ਏਰੀਆ ਜਿਹੜਾ ਉਹ ਪੰਜਾਬ ਦੇ ਨੇੜੇ ਲੱਗਦਾ, ਇਸ ਕਾਰਨ ਜਿਹੜਾ ਮਤਲਬ ਚੰਡੀਗੜ੍ਹ ਆ ਪੰਜਾਬ ਦਾ ਹੀ ਹੋਣਾ ਚਾਹੀਦਾ, ਪੰਜਾਬ ਨੂੰ ਮਿਲਣਾ ਚਾਹੀਦਾ, ਪੰਜਾਬ ਪੰਜਾਬ ਵਾਸਤੇ ਬਣਾਇਆ, ਪੰਜਾਬ ਦਾ ਹੀ ਹੈ, ਪੰਜਾਬ ਦੇ ਪਿੰਡ ਠਾਲੇ ਗਏ ਇਹਦੇ ਵਾਸਤੇ, ਪੰਜਾਬ ਲਈ ਸ਼ੁਰੂ ਦੇ ਪੰਜਾਬ ਲਈ ਬਣਿਆ ਸੀ, ਪੰਜਾਬ ਨੂੰ ਮਿਲਣਾ ਚਾਹੀਦਾ ਚੰਡੀਗੜ੍ਹ, ਇਸ ਤਰ੍ਹਾਂ ਇਹ ਤਾਂ ਇੱਕ ਪਾਸੇ ਹੋਣਾ ਚਾਹੀਦਾ ਫੈਸਲਾ ਪੰਜਾਬ ਦੇ ਹਵਾਲੇ ਕਾਰਨ।
ਔਰ ਪੰਜਾਬ ਦਾ ਕੈਪੀਟਲ, ਪੰਜਾਬ ਦਾ ਕੈਪੀਟਲ ਬਣਾਇਆ ਸੀ ਹਰਿਆਣੇ ਦਾ, ਤਾਂ ਬਣ ਸਕਦਾ ਕੁਰੂਕਸ਼ੇਤਰ ਬਣਾ ਲੈਣ, ਕਿਤੇ ਹੋਰ ਬਣਾ ਲੈਣ, ਨਵਾਂ ਮਤਲਬ ਸਟੇਟ ਬਣੀ ਹੈ, ਨਵਾਂ ਹੀ ਕੈਪੀਟਲ ਚੱਲਣਾ ਚਾਹੀਦਾ ਉਹਨਾਂ ਦਾ ਹਰਿਆਣੇ ਦਾ, ਤੋ ਆਪਾਂ ਡਿਵੈਲਪ ਕਰਨ ਪੰਜਾਬ ਚੰਡੀਗੜ੍ਹ ਪੰਜਾਬ ਦਾ ਵਾ। ਤੋ ਉੱਦਾਂ ਵੀ ਦੇਖੋ ਇਹਦਾ ਜਿੱਦਾਂ ਟੋਪੀਕਲ ਵੀ ਇਹ ਜਿਹੜਾ ਪੰਜਾਬ ਦਾ ਹੀ ਹੈ, ਹਰ ਤਿੰਨ ਪਾਸੇ ਪੰਜਾਬ ਲੱਗਦਾ, ਬਲਕਿ ਚਾਰੇ ਪਾਸੇ ਪੰਜਾਬ ਲੱਗਦਾ, ਅਤੇ ਪੰਜਾਬ ਦੇ ਤਾਂ ਹੈ ਹੀ, ਪੰਜਾਬ ਦਾ ਪੰਜਾਬ ਨੂੰ ਮਿਲਣਾ ਚਾਹੀਦਾ। ਦੇਖੋ ਜੀ, ਇਹ ਬਹਿਸ ਦਾ ਜਿਹੜਾ ਮੁੱਦਾ ਇਹ ਫਿਰ ਕਲੇਸ਼ ਪਾਉਣ ਵਾਲਾ ਮੁੱਦਾ। ਦੇਖੋ ਜੀ, ਮੈਂ ਜੇ ਪੰਜਾਬ 'ਚ ਰਹਿੰਦਾ ਮੈਨੂੰ ਕੋਈ ਦਿੱਕਤ ਨਹੀਂ ਹੈ ਕਿ ਚੰਡੀਗੜ੍ਹ ਹਰਿਆਣੇ ਦੀ ਵੀ ਕੈਪੀਟਲ ਹੈ ਅਤੇ ਪੰਜਾਬ ਦੀ ਵੀ ਕੈਪੀਟਲ ਹੈ। ਆਈ ਡੋਂਟ ਥਿੰਕ ਕਿਸੇ ਇੰਡੀਵਿਜੁਅਲ ਨੂੰ ਇਹਦਾ ਨੁਕਸਾਨ ਵੀ ਹੈ, ਫਾਇਦਾ ਹੀ ਹੈ ਜੇ ਦੋ ਸਟੇਟਾਂ ਦੇ ਲੋਕਾਂ ਨੂੰ ਇੱਥੇ ਆ ਕੇ ਉਹਨਾਂ ਦੇ ਸਾਰਿਆਂ ਦੇ ਹੈੱਡ ਆਫਿਸਿਸ ਚੰਡੀਗੜ੍ਹ ਦੇ ਵਿੱਚ ਹੈਗੇ, ਪੰਜਾਬ ਹਾਈਕੋਰਟ ਚੰਡੀਗੜ੍ਹ ਦੇ ਵਿੱਚ ਹੈ, ਹਰਿਆਣਾ ਹਾਈਕੋਰਟ ਚੰਡੀਗੜ੍ਹ ਦੇ ਵਿੱਚ ਹੈ ਕਿ ਆਈ ਥਿੰਕ ਸੋ ਦੋਨਾਂ ਦੇ ਇਕੱਠੇ ਆਪਾਂ ਮਿਲ ਸਕਦੇ ਹਾਂ। ਸੋ ਇਸ ਤਾਂ ਵਿਹਲਾ ਬਹਾਨਾ ਲੱਭਣ ਦੀ ਗੱਲ ਹੈ ਕਿ ਆਪਾਂ ਕਲੇਸ਼ ਵਾਸਤੇ ਕੁਛ ਲੱਭੀਏ, ਸਾਡੇ ਦੇਸ਼ 'ਚ ਵੈਸੇ ਹੀ ਬੇਵਕੂਫਾਂ ਵਾਲੀ ਗੱਲਾਂ ਬਹੁਤ ਚੱਲ ਰਹੀਆਂ ਜੇ ਆਪਾਂ ਲੜਾਈ ਕਰਨੀ ਹੈ। ਸੋ ਇਸ ਟੋਪਿਕ ਨੂੰ ਨਾ ਉਠਾਇਆ ਜਾਏ ਕਿ ਚੰਡੀਗੜ੍ਹ ਪੰਜਾਬ 'ਚ ਹੋਣਾ ਚਾਹੀਦਾ ਜਾਂ ਹਰਿਆਣੇ 'ਚ ਹੋਣਾ, ਦੋਨਾਂ ਦਾ ਹੈ ਜੀ। ਸਾਡਾ ਕਮਰ, ਮੈਂ ਕਹਿੰਦਾ ਪੂਰਾ ਦੇਸ਼ ਮੇਰਾ ਘਰ ਹੈ, ਉਹਦੇ ਵੱਖਰੇ ਵੱਖਰੇ ਕਮਰੇ ਆ, ਪੰਜਾਬ ਹੋ ਗਿਆ ਇੱਕ ਕਮਰਾ, ਹਰਿਆਣਾ ਹੋ ਗਿਆ। ਸੋ ਮੇਰਾ ਘਰ ਹੈ, ਮੈਂ ਆਪਣੇ ਪੂਰੇ ਘਰ ਦੇ ਕਿਸੇ ਵੀ ਕਮਰੇ 'ਚ ਜਾ ਸਕਦਾ, ਮੈਨੂੰ ਕਿਸੇ ਵੀ ਕਮਰੇ ਦੇ ਵਿੱਚ ਜਾਣ ਦੀ ਕੋਈ ਮਨਾਹੀ ਨਹੀਂ ਹੋਣੀ ਚਾਹੀਦੀ। ਦੇਖੋ, ਮੈਂ ਤਾਂ ਆਪ ਪੰਜਾਬ ਤੋਂ ਹਾਂ, ਤਾਂ ਮੈਨੂੰ ਲੱਗਦਾ ਕਿ ਇਹ ਪੰਜਾਬ ਦਾ ਹਿੱਸਾ ਹੋਣਾ ਚਾਹੀਦਾ। ਚੰਡੀਗੜ੍ਹ ਇੱਕ ਬਿਊਟੀਫੁੱਲ ਸਿਟੀ ਹੈ ਅਤੇ ਪੰਜਾਬ, ਪੂਰੇ ਪੰਜਾਬ ਨੂੰ ਵੀ ਐਵੇਂ ਦੀ ਸਿਟੀ, ਪੂਰਾ ਪੰਜਾਬ ਵੀ ਐਵੇਂ ਦਾ ਹੋ ਜੇ ਤਾਂ ਹੋਰ ਕੀ ਚਾਹੀਦਾ। ਤੁਹਾਨੂੰ ਨਹੀਂ ਲੱਗਦਾ ਕਿ ਜੇ ਚੰਡੀਗੜ੍ਹ ਪੰਜਾਬ 'ਚ ਹੁੰਦਾ ਤਾਂ ਮਤਲਬ ਚੰਡੀਗੜ੍ਹ ਦੀ ਖੂਬਸੂਰਤੀ ਬਰਕਰਾਰ ਰਹੂਗੀ ਜੇ ਪੰਜਾਬ 'ਚ ਜਾਂਦਾ? ਬਿਲਕੁਲ ਰਹੂਗੀ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਵੈਸੇ ਵੀ ਜਿਹੜਾ ਉਹ ਚੱਲ ਰਿਹਾ ਕਿ ਜਿੱਦਾਂ ਮੋਦੀ ਜੀ ਨੇ ਵੀ ਚਲਾਇਆ ਕਿ ਕੀਪ ਯੋਰ ਸਿਟੀ ਐਂਡ ਇੰਡੀਆ ਕਲੀਨ, ਤਾਂ ਉਵੇਂ ਦਾ ਹੋਏਗਾ ਅਤੇ ਪੰਜਾਬ ਵੀ ਖੂਬਸੂਰਤ ਬਣ ਜਾਏਗਾ ਜਿਵੇਂ ਚੰਡੀਗੜ੍ਹ ਹੈ। ਮੈਮ, ਜੇ ਚੰਡੀਗੜ੍ਹ ਅਲੱਗ ਸਿਟੀ ਹੈ ਤਾਂ ਚੰਡੀਗੜ੍ਹ ਵਿੱਚ ਕਸਟਮਰ ਨੂੰ ਰੋਮਿੰਗ ਪੈਣੀ ਚਾਹੀਦੀ ਹੈ, ਠੀਕ ਹੈ ਨਾ? ਚੰਡੀਗੜ੍ਹ ਪੰਜਾਬ 'ਚ ਆਉਂਦਾ ਅਤੇ ਉੱਥੇ ਕੋਈ ਵੀ ਯੂਜ਼ ਕਰ ਸਕਦਾ, ਕਿਵੇਂ ਦਾ ਕੋਈ ਵੀ ਕਨੈਕਸ਼ਨ ਜਿਵੇਂ ਹੋਵੇ। ਅਤੇ ਚੰਡੀਗੜ੍ਹ ਪੰਜਾਬ ਵਿੱਚ ਹੀ ਪੈਂਦਾ, ਕਿਉਂਕਿ ਇੱਥੇ ਕੋਈ ਸਿਸਟਮ ਨਹੀਂ ਹੈ ਕਿ ਸਾਨੂੰ ਕੋਈ ਪ੍ਰੋਬਲਮ ਆਵੇ ਕਿ ਅਸੀਂ ਪੰਜਾਬ ਤੋਂ ਵੱਖਰੇ ਹਾਂ। ਜੇ ਚੰਡੀਗੜ੍ਹ ਵਿੱਚ ਅਲੱਗ ਸਿਟੀ ਹੈ ਜੇ ਕਿਸੇ ਤਰ੍ਹਾਂ ਦੀ ਵੀ, ਜਿਵੇਂ ਨੋਰਮਲੀ ਅਸੀਂ ਕੋਈ ਫੋਨ ਲੈ ਕੇ ਜਾਂਦੇ ਹਾਂ ਤਾਂ ਅਦਰ ਸਟੇਟ ਵਿੱਚ ਸਾਨੂੰ ਰੋਮਿੰਗ ਪੈਂਦੀ ਹੈ, ਤਾਂ ਚੰਡੀਗੜ੍ਹ 'ਚ ਕੋਈ ਰੋਮਿੰਗ ਨਹੀਂ ਪੈਂਦੀ। ਇਸ ਕਰਕੇ ਮੈਨੂੰ ਲੱਗਦਾ ਕਿ ਚੰਡੀਗੜ੍ਹ ਪੰਜਾਬ 'ਚ ਹੋਣਾ ਚਾਹੀਦਾ। ਅੱਜ ਤੋਂ 50-55 ਸਾਲ ਪਹਿਲਾਂ ਜਦੋਂ ਚੰਡੀਗੜ੍ਹ ਦੀ ਸ਼ੁਰੂਆਤ ਹੋਈ ਸੀ, ਚੰਡੀਗੜ੍ਹ ਬਣਿਆ ਸੀ, ਉਦੋਂ ਪੰਜਾਬ ਦੇ ਪਿੰਡ ਟੁੱਟੇ ਸੀ, ਪੰਜਾਬ ਦੇ ਪਿੰਡਾਂ ਦੇ ਲੋਕ ਉੱਜੜੇ ਸੀ, ਤਾਂ ਫਿਰ ਤੁਹਾਨੂੰ ਕਿਉਂ ਲੱਗਦਾ ਕਿ ਹਰਿਆਣੇ 'ਚ ਜਾਣਾ ਚਾਹੀਦਾ ਚੰਡੀਗੜ੍ਹ? ਠੀਕ ਹੈ, ਪੰਜਾਬ 'ਚ ਤਾਂ ਫਿਰ ਜ਼ਿਆਦਾ ਫਿਰ ਹੈਗਾ ਹੀ ਪੰਜਾਬੀ ਐਟਮੋਸਫੇਅਰ ਹੀ ਹੈਗਾ ਇਸ ਜ਼ਿਆਦਾ, ਮਤਲਬ ਪੰਜਾਬ ਵਾਲੇ ਲੋਕ ਹੀ ਪ੍ਰੈਫਰ ਹੈ ਚੰਡੀਗੜ੍ਹ 'ਚ ਜ਼ਿਆਦਾ ਹੈ, ਹਰਿਆਣਾ ਤਾਂ ਇੰਨੇ ਹੈਗਾ ਵੀ ਨਹੀਂ, ਹਰਿਆਣਾ ਲੱਗਦਾ ਹੀ ਪੰਜਾਬ ਹੈ, ਆਪਾਂ ਕਹਿ ਹੀ ਨਹੀਂ ਸਕਦੇ ਕਿ ਆਪਣੀ ਹਰਿਆਣਾ ਦੀ ਕੈਪੀਟਲ ਹੈ, ਪੰਜਾਬ ਦਾ ਕਲਚਰ ਹੀ ਹੈ ਇੱਥੇ ਜਿਹੜਾ ਵੀ ਹੈਗਾ ਸਾਰਾ। ਐਸਾ ਮੈਂ ਇਸ ਬਾਰੇ ਮੇਰੇ ਕੋਲ ਜ਼ਿਆਦਾ ਨੌਲੇਜ ਤਾਂ ਹੈ ਨਹੀਂ, ਬਟ ਆਪਣੇ ਜਬ ਪੁੱਛਾ ਤਾਂ ਮੈਂ ਉਸ ਵੀ ਬਤਾ ਰਹਾ ਕਿ ਆਪਣੇ ਕਹਾ ਕਿ ਪੰਜਾਬ ਮੈਂ ਹੋਣਾ ਚਾਹੀਏ, ਹਰਿਆਣਾ ਹੋਣਾ ਚਾਹੀਏ, ਤਾਂ ਮੈਂ ਹਰਿਆਣਾ ਸੇ ਕਿਉਂਕਿ ਔਰ ਵਹਾਂ ਜਹਾਂ ਵੀ ਹਰਿਆਣਾ ਕਿ ਜਿਸ ਗਾਂਵ ਸੇ ਹੂੰ ਮੈਂ, ਵਹਾਂ ਲੋਕ ਚੰਡੀਗੜ੍ਹ ਕੋ ਬਹੁਤ ਪ੍ਰੈਫਰ ਕਰਤੇ, ਚੰਡੀਗੜ੍ਹ ਕਾ ਬਹੁਤ ਵੋ ਹੈ, ਤੋ ਇਸ ਲਈ ਮੈਂ ਹਰਿਆਣਾ ਮੈਂ ਅਗਰ ਹੋਏ ਤਾਂ ਹਮਾਰਾ ਔਰ ਹਰਿਆਣਾ ਔਰ ਡਿਵੈਲਪ ਹੋਗਾ, ਕਿਉਂਕਿ ਪੰਜਾਬ ਬਹੁਤ ਡਿਵੈਲਪ ਹੈ ਔਰ ਹਰਿਆਣਾ ਕਮ ਡਿਵੈਲਪ ਹੈ, ਤੋ ਚੰਡੀਗੜ੍ਹ ਹਰਿਆਣਾ ਮੈਂ ਹੈਗਾ ਤਾਂ ਇਸ ਹਰਿਆਣੇ ਕੇ ਡਿਵੈਲਪਮੈਂਟ ਮੈਂ ਬਹੁਤ ਫਰਕ ਪੜੇਗਾ, ਇਸ ਲਈ ਹਰਿਆਣਾ ਮੈਂ ਹੋਣਾ ਚਾਹੀਏ। देखो, आज से 50 साल पहले के बारे में तो हमें भी नहीं पता क्या हुआ था क्या नहीं हुआ था, बट अगर वो बना था तो उस टाइम गवर्नमेंट ने जो सोचा होगा, लोगों ने जो सोचा है, वो उसके अकॉर्डिंग उन्होंने सही किया होगा जो किया होगा।
मैं वही कह रही हूँ ना, अगर पंजाब के लोग बोलेंगे वो हमारा हिस्सा होना चाहिए, हरियाणा के बोलेंगे वो हमारा होना चाहिए, डिपेंड करता है, दोनों लोग दोनों ही चाहेंगे हमारा होना चाहिए, बट इसीलिए वो अलग, अगर अलग है तो कुछ बेटर ही होएगा उसमें, और वो ठीक किया है उन्होंने। मैडम जिहड़ी चीज़ बीत गई मैं हुण उहदे उत्ते टिप्पणी नहीं कर सकता कि वह चीज़ उस टाइम सही सीगी कि क्यों नहीं सीगी, सही सीगी। हुण चंडीगढ़ करके पूरे पंजाब का रोज़गार है, हर बच्चा हर पिंड तो आके बच्चा चंडीगढ़ आके पढ़ता है। हुण चंडीगढ़ जो शहर बनया, सानूं अपनी स्टेट तो इन्नी दूर जाने की तो लोड़ नहीं ना भी बच्चों घरदियों तो, एटलीस्ट जो मैं बेसिकली हिमाचल तो हाँ, मैं एक दिन के अप डाउन कर सकता, अज आया कल मेरा जो पेपर है कोई इंटरव्यू है मैं कल इंटरव्यू दे के परसों वापस चल जाऊँगा, सो मेरे कोल ही एक शहर बन गया, नहीं तो नेड़े तेड़े मेरे ख्याल होर मैट्रोपोलिटन सिटी दिल्ली तो पहला कितने नहीं सी, सो ये फायदा होया जे शहर बनया। देखो कुछ बनाने वास्ते पहला चीज़ तोड़नी भी तो पैंदी है ना जी, मेरा पुराना घर है मैं बनाना पहले थोड़ा थोड़ा जिहा तोड़ना पेगा, नवे तरीके दे नाल चलना पेगा, कहिंदे खड़ा पानी खराब हो जाता, जिहड़ा पानी वगदा रहिंदा उह सही रहिंदा। सो दर्शकों असीं गल कीती पंजाब दे लोकां नाल, हरियाणा दे लोकां नाल ते चंडीगढ़ दे लोकां नाल, उत्थे पंजाब दे लोकां दा कहना है कि चंडीगढ़ उहनां दे हिस्से होना चाहिए ते हरियाणा के लोगों का कहना है कि चंडीगढ़ हरियाणा का हिस्सा होना चाहिए। जेकर असी गल करिए तो चंडीगढ़ एक सोहना शहर वसाने पंजाब के हिस्से चो कढ़िया गया, पर अज चंडीगढ़ विच हरियाणा ते हिमाचल के 80% लोग अपना हक जता रहे हैं। जिन्ना टाइम इस मुद्दे पर कोई फैसला नहीं आता उन्ना टाइम केंद्र सरकार को चाहिए कि अज पंजाब भी उन्ने ही हक मिलने चाहिए ने जिन्ने कि हरियाणा चंडीगढ़ से अपना हक जमा रहा है। हुण मैनू कुलविंदर कौर दिओ इजाजत, तुसीं देखते रहो स्पोक्समैन टीवी।